हाँ जी नमस्कार दोस्तों, आरबी लाइव मीडिया देख रहे सारे दर्शकों का स्वागत है। मैं हाँ अपना रुपेश बंसल, अज गलबात करांगे विधायक नरेंद्र पाल सिंह सवना दे नाल, जो कि लगातार पिछले डेढ़ महीने तो हड़ प्रभावित इलाकों के विच पिंड पिंड जाके लोगों के नाल संपर्क कर रहे हैं, उन्हां दीआं मुश्किलां नूं हल करन दा प्रयास कर रहे हैं अते उन्हां तक जरूरत का समान भी उन्हां वल्लों पहुँचाया जा रहा है। विधायक साहब की कहोगे, किस तरह के नाल जिहड़ा है पूरा तुसीं मैनेज करदे हो, सवेरे तुसीं उठदे हो ते पूरा दिन जनता की सेवा दे विच ही लगे रहिंदे हो, तां इस दे बारे की कहोगे? देखो ये साडी ड्यूटी है, जो लोगों ने सानू जिम्मेवारी दित्ती है, सानू वोटा पा के विधानसभा भेजा है, तो उस तो बाद साडी जिम्मेवारी बनती है कि लोगों नू जदों कोई मुसीबत आउंदी है, लोगों नू जदों लोड़ पैंदी है, किसी भी तरह की कोई समस्या आती है, असी जाके लोगों के विच जाके वह मुसीबत का हल करिए। अज मुसीबत आई है जो कुदरती आफत है, ये साडी ड्यूटी है लोगों के विच जाके जो लोगों को मुश्किल आ रही है, जो लोगों को लोड़ है वह मुश्किल का अपना हल करवाइए, जो लोड़ उन्हों की वह पूरी करवाइए। असी तो उही काम कर रहे हैं, ये कोई मैं नहीं समझता कोई असी कोई वड्डा काम कर रहे हैं, ये साडी ड्यूटी है। अज लोगों को साडी बड़े वड्डी लोड़, अज लोगों के नाल खड़ के जो एडा पानी आया पिंडां दे विच, जो पिंड बहुत सारे डुब्बे ने अपने, कनैक्टिविटी टुटी है, मैं आप किश्तियां राही उन्हां पिंडां दे विच जा के किसी नूं राशन की लोड़ है, लंगर की लोड़ है, लंगर पहुँचाया, राशन पहुँचाया, अपने पशुआं लई फीड की लोड़ सी फीड पहुँचाई है। उस तो पहला असीं पाला दित्तियां सी, लोगों ने अपने घरां दे उपर समान रख्या, बारिश ना आ जाए, थले पानी सी वो जिहड़ा उन्हां दा समान बारिश ना आ जाए तां बचाउण लई तरपाला दित्तियां गईआं, और बहुत सारे लोगों नूं जो भी डिमांडां आईआं लोगों दीआं वो सारियां लोगों नूं उत्थे चीज़ां मुहैया करवाईआं। और इस दे नाल असीं जिहड़ियां समाज सेवी संस्थावां ने उन्हां नूं बेनती कीती कि लोगों की मदद लई अगे आउण, दूरों दूरों जिहड़ा समाज सेवी संस्थावां भी लोगों की मदद करन लई अगे आईआं, तां अज पानी जिहड़ा 2 फुट तो करीब थले लैवल घटिया है, और मैं आप देख के आया सड़कां सड़कां दे कनैक्टिविटी जिहड़ी सड़कां दी उन्हां पिंडां नाल व्हीकलां दी किस तरह बहाल हो सकदी, हजे मैनूं लगदा इक अद्धा दिन लगेगा, कल तक असीं दुबारा सड़कां दा मुआयना करांगे, पानी होर थले जाऊगा, उस सड़कां नूं रिपेयर करके उस तो बाद जिहड़ा व्हीकल उन्हां पिंडां दे विच जा सकणगे। अज भी किश्तियां राही असीं राशन पहुँचा रहे हैं इन्हां पिंडां दे विच, फीड की लोड़ है फीड पहुँचा रहे हैं, लंगर की लोड़ है लंगर पहुँचा रहे हैं। हाँ कई बार लेट हो जाता है क्योंकि एक किसी व्हीकल ने पिंडां दे विच जाना नाल दी नाल पहुँच जाना, और किश्ती ने जाना किश्ती विच थोड़ा टाइम लगता है, और ये गल नूं लोग भी समझते हैं, देर जरूर हो जाती है कोई भी किसी तरह की राहत समगरी पहुँचाउण दे, पर पहुँचती जरूर है हर एक परिवार को, इत्थे असीं राहत समगरी चाहे राशन है कोई पशुओं लई एनीमल फीड है या कोई पानी है पीने वाला पानी भी पहुँचाया, क्योंकि पीन का पानी जिहड़ा थले का बहुत खराब हो गया जी, इन्ना पानी आने कारण पीने वाला पहुँचाया, पानी दे जिहड़े गैलन ने वह पहुँचाए ने सारे पिंडां दे विच, लंगर पहुँचाया है, किसी तरह की भी लोड़ उत्थे डॉक्टरां दी जे लोड़ पई लोगों नूं पशुआं दे लई जिहड़ा वैटनरी डॉक्टरां दी लोड़ पई उह पहुँचाए, साडे पटवारी साडे SDM साहब DC साहब आप खुद एक वेखो महिला हो के एक महिला DC हो के एक मैं कहना पुरुष तो वध बंदे तो वध काम करना सलूट है साडे DC साहब नूं, जो 24 घंटे इन्हां पिंडां दे जिहड़े लोग परेशानी दे विच ने उहनां ते आपदी जिहड़ी नज़र रखी हुई है, अफसरां राही साडे तहसीलदार ने नायब तहसीलदार ने पटवारी ने साडे डॉक्टर्स ने सैकटरी ने हर डिपार्टमेंट दे जिहड़े साडे एक्शन वेखो ड्रेनेज उहनां नूं ज़्यादा काम वेखो साडे एक्शन ड्रेनेज कदे किधरों सानूं बन्न टुट्टण दी प्रॉब्लम आ गई कदे, उह तां बेचारा सौ के नहीं देखिआ जी, बहुत सारे साडे प्रशासन के अधिकारी जिहड़े दिन रात इन्हां पिंडां दे विच साडे नाल लग के जिहड़े इन्हां लोकां दी सेवा दे विच लगे हुए ने, समाज सेवी संस्थावां ने आस पास पिंडां दे लोक ने, मैं सारे उन्हां दा भी धन्नवाद करदा हाँ, और जिहड़ा साडा पत्रकार तुसीं साडे भरा हो
ਤੁਸੀਂ ਵੀ ਵੇਖੋ ਕਿਤੇ ਲੋੜ ਪੈ ਰਹੀ ਹੈ ਤਾਂ ਆਪਦੇ ਵੱਲੋਂ ਲੋਕਾਂ ਦੀ ਹੈਲਪ ਕਰ ਰਹੇ ਹੋ, ਤੁਹਾਡੇ ਵੀ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ। ਕਈ ਵਾਰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਸਾਡੇ ਤੱਕ ਸਿੱਧਾ, ਕਈ ਵਾਰ ਕੰਟੈਕਟ ਨਹੀਂ ਹੁੰਦਾ, ਤੁਹਾਡੀ ਖਬਰ ਰਾਹੀਂ ਉਹਦੀ ਜਿਹੜੀ ਪ੍ਰੋਬਲਮ ਹੈ ਸਾਡੇ ਤੱਕ ਪਹੁੰਚਦੀ ਹੈ, ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਤੁਸੀਂ ਕਿਸੇ ਦੀ ਮੁਸ਼ਕਲ ਆਉਂਦੀ ਤਾਂ ਸਾਡੇ ਤੱਕ ਉਹ ਖਬਰ ਰਾਹੀਂ ਪਹੁੰਚਾਉਂਦੇ ਹੋ, ਨਾਲ ਦੀ ਨਾਲ ਉਹ ਜਿਹੜਾ ਉਹਦੀ ਮੁਸ਼ਕਲ ਉਹਦਾ ਅਸੀਂ ਹੱਲ ਕਰਦੇ ਹਾਂ। ਸੋ ਇਹ ਸਮਾਂ ਕੋਈ ਮੈਂ ਸਮਝਦਾ ਕੋਈ ਰਾਜਨੀਤੀ ਇਹਦੇ ਵਿੱਚ ਨਹੀਂ, ਜੋ ਵੀ ਕਿਸੇ ਪਾਰਟੀ ਦਾ ਹੈਗਾ ਚਾਹੇ ਕਿਸੇ ਪਾਰਟੀ ਦਾ ਆਗੂ ਹੈ ਆ ਕੇ ਇੱਥੇ ਜੇ ਕਿਸੇ ਨੇ ਹਾਲ ਚਾਲ ਵੀ ਜਾਣਿਆ ਲੋਕਾਂ ਦਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। MLA ਸਾਹਿਬ ਬੜੇ ਲੀਡਰ ਮੈਂ ਦੇਖੇ ਨੇ, ਮੇਰੀ ਕਾਫੀ ਉਮਰ ਹੋ ਚੁੱਕੀ ਹੈ, ਮੈਂ ਬੜੇ ਹੜ੍ਹ ਵੀ ਦੇਖੇ ਨੇ ਅਤੇ ਬੜੀਆਂ ਹੋਰ ਵੀ ਕਈ ਜਿਹੜੀਆਂ ਪ੍ਰਕਿਰਤਿਕ ਆਪਦਾ ਆਉਂਦੀਆਂ ਉਹ ਵੀ ਬੜੀਆਂ ਦੇਖੀਆਂ। ਪਹਿਲੀ ਵਾਰ ਤੁਹਾਨੂੰ ਦੇਖਿਆ ਵੀ ਤੁਸੀਂ ਆਪ ਜਿਹੜੇ ਨੇ ਪਾਣੀ ਦੇ ਵਿੱਚ ਜਾਂਦੇ ਹੋ ਆਪਦੀ ਜਾਨ ਹਥੇਲੀ 'ਤੇ ਰੱਖ ਕੇ, ਮੈਂ ਤਾਂ ਇਹ ਕਹਾਂਗਾ ਵੀ ਤੁਸੀਂ ਜਨਤਾ ਤੱਕ ਸੰਪਰਕ ਬਣਾ ਰਹੇ ਹੋ, ਕੀ ਸਮਝਦੇ ਹੋ ਦੂਜੇ ਲੀਡਰਾਂ 'ਤੇ, ਤੁਹਾਡੇ 'ਤੇ ਇੰਨਾ ਫਰਕ ਕਿਉਂ? ਮੈਨੂੰ ਕਈ ਲੋਕਾਂ ਨੇ ਰੋਕਿਆ ਵੀ, ਤੁਹਾਡੇ ਵਰਗੇ ਭਰਾ ਵੀ ਮੈਨੂੰ ਕਹਿ ਰਹੇ ਸੀ ਇੰਨੇ ਪਾਣੀ ਦੇ ਵਿੱਚ ਨਾ ਜਾਓ, ਪਰ ਸਾਡੇ ਜਿਹੜੇ ਲੋਕ ਨੇ ਉਹ ਆਪਣੇ ਨੇ, ਸਾਡੇ ਪਰਿਵਾਰ ਨੇ ਜੋ ਅੱਜ ਪਰੇਸ਼ਾਨੀ ਦੇ ਵਿੱਚ ਨੇ, ਉਹਨਾਂ ਦੀ ਪਰੇਸ਼ਾਨੀ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਪਤਾ ਲੱਗੂਗੀ, ਉਹਨੂੰ ਕਿਸ ਤਰ੍ਹਾਂ ਹੱਲ ਕਰ ਸਕਦੇ, ਜਦੋਂ ਤੱਕ ਅਸੀਂ ਉਹਨਾਂ ਕੋਲ ਪਹੁੰਚਾਂਗੇ ਨਹੀਂ ਸਾਨੂੰ ਪਤਾ ਨਹੀਂ ਲੱਗਣਾ। ਇਸ ਕਰਕੇ ਆਪਦੀ ਜਾਣ ਦੀ ਪਰਵਾਹ ਕੀਤੇ ਬਗੈਰ ਸਾਡੇ ਬਹੁਤ ਇਹੋ ਜਿਹੇ ਹੁਣ ਪਾਣੀ ਦੇ ਵਿੱਚ ਇਹੋ ਜਿਹੀ ਪੋਜੀਸ਼ਨ ਵੀ ਆਈ, ਅੱਗੋਂ ਕੋਈ ਜ਼ਹਿਰੀਲੇ ਸੱਪ ਆ ਗਏ, ਕੋਈ ਇਹੋ ਜਿਹੇ ਜੰਗ ਜਿਹੜੇ ਜ਼ਹਿਰੀਲੇ ਜੀਵ ਜੰਤੂ ਆ ਗਏ, ਉਹਨਾਂ ਤੋਂ ਵੀ ਬਚਾਅ ਕਰਨਾ। ਉਸ ਤੋਂ ਬਾਅਦ ਜਿਹੜਾ ਥੱਲੇ 12-12, 14-14, 15-15 ਫੁੱਟ ਪਾਣੀ ਹੈ, ਉਸ ਤੋਂ ਬਚਾਅ ਕਰਕੇ ਲੋਕਾਂ ਤੱਕ ਜਿਹੜੀ ਰਾਜ ਸਮੱਗਰੀ ਪਹੁੰਚਾਉਣੀ, ਖਿਆਲ ਰੱਖਣਾ ਪੈਂਦਾ। ਪਰ ਸਿਆਣੇ ਕਹਿੰਦੇ ਨਾ, ਜੇ ਨੇਕ ਕੰਮ ਜੇ ਕੋਈ ਬੰਦਾ ਲੱਗਿਆ, ਜੋ ਚੰਗੇ ਕੰਮ ਲੱਗਿਆ ਤਾਂ ਪਰਮਾਤਮਾ ਵੀ ਸਾਥ ਦਿੰਦਾ, ਪਰਮਾਤਮਾ ਦੇ ਆਸ਼ੀਰਵਾਦ ਨਾਲ ਅਸੀਂ ਲੱਗੇ ਹੋਏ ਹਾਂ। ਔਰ ਤੁਸੀਂ ਗੱਲ ਕੀਤੀ ਕੋਈ MLA, ਮੈਂ ਆਪਦੇ ਆਪ ਨੂੰ ਕੋਈ ਅੱਜ ਤੱਕ ਇਹ ਨਹੀਂ ਕਿਹਾ ਵੀ ਕੋਈ ਮੈਂ MLA ਹਾਂ, ਵਿਧਾਇਕ ਹਾਂ, ਹਰ ਥਾਂ 'ਤੇ ਮੈਂ ਇਹੀ ਕਹਿੰਦਾ ਕਿ ਮੈਂ ਲੋਕਾਂ ਦਾ ਸੇਵਾਦਾਰ ਹਾਂ। ਜੇ MLA ਬਣ ਕੇ ਕੰਮ ਕਰੀਏ ਤਾਂ ਫਿਰ ਇਹ ਗੱਲਾਂ ਨਹੀਂ ਹੁੰਦੀਆਂ, ਸੇਵਾਦਾਰ ਬਣ ਕੇ ਕੰਮ ਕਰਾਂਗੇ ਤਾਂ ਵੇਖੋ ਆਪਾਂ ਲੋਕਾਂ ਦੀ ਹਰ ਇੱਕ ਤਰੀਕੇ ਦੀ ਮਦਦ ਕਰ ਸਕਦੇ ਹਾਂ, ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ। ਮੈਨੂੰ ਅੱਜ ਵੀ ਕੋਈ ਕਹਿੰਦੇ ਸੀਗੇ ਕੋਈ ਕਿਸੇ ਦੂਸਰੀ ਪਾਰਟੀ ਦੇ ਲੀਡਰ ਨੇ ਐਵੇਂ ਮਜ਼ਾਕੀਆ ਲਿਹਾਜ਼ ਦੇ ਵਿੱਚ ਕਿਹਾ ਕਿ ਇਹ ਕੰਮ MLA ਦਾ ਨਹੀਂ ਹੈ। ਕਿਉਂ ਨਹੀਂ MLA ਦਾ ਕੰਮ? MLA ਵੀ ਤਾਂ ਇਹਨਾਂ ਲੋਕਾਂ ਦੇ ਵਿੱਚ ਹੀ ਬਣਦਾ, MLA ਵੀ ਤਾਂ ਇਹਨਾਂ ਲੋਕ ਹੀ ਬਣਾਉਂਦੇ ਨੇ, ਇਹ ਵੋਟਾਂ ਪਾਉਂਦੇ ਨੇ, ਤਾਂ ਹੀ ਕੋਈ ਵਿਧਾਇਕ ਬਣਦਾ। ਮੈਂ ਤਾਂ ਇਹਨਾਂ ਆਪਦੇ ਆਪ ਨੂੰ ਇਹਨਾਂ ਲੋਕਾਂ ਦੇ ਬਰਾਬਰ ਸਮਝਦਾ, ਮੇਰਾ ਰੁਤਬਾ ਕੋਈ ਵੱਡਾ ਨਹੀਂ ਹੈ, ਮੇਰਾ ਰੁਤਬਾ ਇਹਨਾਂ ਲੋਕਾਂ ਦੇ ਬਰਾਬਰ, ਇਹਨਾਂ ਲੋਕਾਂ ਤੋਂ ਨੀਵਾਂ ਹੈ। ਮੈਂ ਨੀਵਾਂ ਹੋ ਕੇ ਹਰ ਇੱਕ ਦੇ ਵੇਖੋ ਦੁੱਖ ਸੁੱਖ ਦੇ ਵਿੱਚ ਜਾ ਕੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ, ਉਹ ਮੁਸ਼ਕਲ ਦਾ ਮੈਂ ਉਹਨਾਂ ਦਾ ਹੱਲ ਕਰਵਾ ਰਿਹਾ। ਕੋਈ ਵੱਡੀ ਗੱਲ, ਮੈਂ ਕੋਈ ਆਪਦਾ ਕੋਈ ਬੜੱਪਣ ਨਹੀਂ ਹੈ ਜੋ ਮੈਂ ਕੋਈ ਵੱਡਾ ਕੰਮ ਕਰ ਰਿਹਾ, ਮੇਰੀ ਡਿਊਟੀ ਹੈ, ਮੈਂ ਡਿਊਟੀ ਨਿਭਾ ਰਿਹਾ। ਪੂਰਾ ਪਰਿਵਾਰ ਤੁਹਾਡਾ ਜਨਤਾ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਜੀ, ਰਾਹਤ ਕੈਂਪਾਂ ਦੇ ਵਿੱਚ ਜਾ ਕੇ ਤੁਹਾਡੀ ਪਤਨੀ, ਤੁਹਾਡੇ ਬ੍ਰਦਰ, ਤੁਹਾਡੇ ਪਿਤਾ ਜੀ ਵੱਲੋਂ ਜਿਹੜਾ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ, ਜਨਤਾ ਤੱਕ ਜਿਹੜਾ ਰਸਦ ਪਹੁੰਚਾਇਆ ਜਾ ਰਿਹਾ ਅਤੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ, ਤਾਂ ਹੋਰ ਮੈਂ ਤਾਂ ਦੇਖਿਆ ਨਹੀਂ ਜੀ ਕਿਸੇ ਲੀਡਰ ਦਾ ਪਰਿਵਾਰ ਗਿਆ ਹੋਵੇ। ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ, ਠੀਕ ਹੈ ਜਿਹੜਾ ਪੁਲ ਤੇ ਵੀ ਆਇਆ ਹੈ ਦੇਖਣ ਵੀ ਆਇਆ, ਮੈਂ ਤਾਂ ਉਹਦਾ ਵੀ ਧੰਨਵਾਦ ਕਰਦਾ ਜੀ। ਜੇ ਨਹੀਂ ਚਲੋ ਕਿਸੇ ਦੀ ਕੋਈ ਮਦਦ ਕੀਤੀ, ਚਲੋ ਲੋਕਾਂ ਦਾ ਪਤਾ ਲੈਣ ਤਾਂ ਆ ਗਏ, ਇਹਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਕਿਸੇ ਨੂੰ ਕਿਸੇ ਪਾਰਟੀ ਦੇ ਲੀਡਰ ਨੂੰ ਮੈਂ ਮਾੜਾ ਨਹੀਂ ਕਹਿੰਦਾ। ਇਹਨੂੰ ਪਤਾ ਲੈਣਾ ਕਹੋਗੇ ਜਾਂ ਰਾਜਨੀਤੀ ਕਹੋਗੇ? ਸਰ ਰਾਜਨੀਤੀ, ਭਾਵੇਂ ਉਹ ਰਾਜਨੀਤੀ ਕਰ ਰਹੇ ਨੇ, ਪਰ ਮੈਂ ਉਹਨਾਂ ਨੂੰ ਅੱਜ ਜਿਹੜੇ ਮੁਸੀਬਤ ਦਾ ਟਾਈਮ ਹੈ, ਮੈਂ ਰਾਜਨੀਤੀ ਨਹੀਂ ਕਰੂੰਗਾ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ, ਜਿੰਨਾ ਵੀ ਕੋਈ ਕਰ ਰਿਹਾ ਨਹੀਂ ਕਰ ਰਿਹਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਦੇਖਿਆ ਗਿਆ ਇਹ ਲੀਡਰ ਆਉਂਦੇ ਜੀ ਉੱਥੇ ਚਿੱਟੇ ਕੁੜਤੇ ਪਜਾਮੇ ਪਾ ਕੇ, ਜੀਨ ਦੀਆਂ ਪੈਂਟਾਂ ਪਾ ਕੇ, ਤੇ ਤੁਸੀਂ ਟੀ ਸ਼ਰਟ ਪਜਾਮੇ 'ਚ ਘੁੰਮ ਰਹੇ ਹੋ ਜੀ? ਮੈਂ ਦੇਖੋ ਹੁਣੇ ਪਾਣੀ ਦੇ ਵਿੱਚ ਤੁਹਾਡੇ ਸਾਹਮਣੇ ਜਾ ਕੇ ਆਏ ਹਾਂ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਸਾਰੇ ਇੱਥੇ ਦਿੱਲੀ ਤੋਂ ਸਾਡੇ ਹੈਗੇ ਨੇ ਅਜੀਤ ਜੀ, ਜੋਤੀ ਫਾਊਂਡੇਸ਼ਨ ਦੇ, ਇਹਨਾਂ ਨਾਲ ਕੰਟੈਕਟ ਹੋਇਆ ਸੀ ਸਾਡਾ, ਉਹ ਵੀ ਦੇਖੋ ਅੱਜ ਤੁਹਾਨੂੰ ਦਿਖਾਉਣੇ ਆ ਜੀ, ਲੋਕਾਂ ਦੀ ਮਦਦ ਕਰ ਰਹੇ ਨੇ। ਔਰ ਇਸ ਤਰ੍ਹਾਂ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਨੇ ਲੋਕਾਂ ਦੀ ਮਦਦ ਕਰ ਰਹੀਆਂ ਨੇ ਜੀ। ਸੋ ਇਹੀ ਹੈ, ਅੱਜ ਰਾਜਨੀਤੀ ਦਾ ਟਾਈਮ ਨਹੀਂ ਹੈ, ਲੋਕ ਅੱਜ ਲੋੜ ਹੈ ਲੋਕਾਂ ਦੀ ਮਦਦ ਕਰ ਰਹੀ, ਉਹੀ ਅਸੀਂ ਕਰ ਰਹੇ ਹਾਂ ਸਾਡੇ। ਹੁਣ ਤੁਹਾਨੂੰ ਦਿਖਾਉਣੇ ਆ ਤਾਂ ਹਾਲਾਤ ਤੁਹਾਨੂੰ ਦਿਖਾਉਣੇ ਆ, ਇੱਥੇ ਕੈਂਪ ਲੱਗਿਆ ਹੋਇਆ ਜੋਤੀ ਫਾਊਂਡੇਸ਼ਨ ਵਾਲਿਆਂ ਦਾ, ਫਲੱਡ ਰਿਲੀਫ ਜਿਹੜਾ ਕਾਰਜ ਕੀਤਾ ਜਾ ਰਿਹਾ। ਤਾਂ ਵਿਧਾਇਕ ਸਾਹਿਬ ਇੱਥੇ ਪਹੁੰਚੇ ਨੇ, ਤੇ ਵਿਧਾਇਕ ਸਾਹਿਬ ਜਿਹੜੇ ਨੇ ਅੱਜ ਸਾਨੂੰ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਵਰਕਿੰਗ ਬਾਰੇ ਜਿਹੜਾ ਜਾਣਕਾਰੀ ਦੇ ਰਹੇ ਨੇ। ਤਾਂ ਪਿਛਲੇ 1.5 ਮਹੀਨੇ ਤੋਂ ਵਿਧਾਇਕ ਨਰਿੰਦਰਪਾਲ ਸਿੰਘ ਸਭਨਾ ਜਿਹੜੇ ਨੇ ਲੋਕਾਂ ਦੀ ਮਦਦ ਦੇ ਵਿੱਚ ਜੁਟੇ ਹੋਏ ਆ।
ਇਹਨੇ ਸਾਡੇ ਅਜੀਤ ਜੀ ਦਿੱਲੀ ਤੋਂ ਸਪੈਸ਼ਲ ਆਏ ਨੇ ਐਡਵੋਕੇਟ ਨੇ ਸੁਪਰੀਮ ਕੋਰਟ ਦੇ ਜੋਤੀ ਫਾਊਂਡੇਸ਼ਨ ਚਲਾ ਰਹੇ ਨੇ ਔਰ ਧੰਨਵਾਦ ਕਰਦੇ ਇਹਨਾਂ ਦੀ ਸਾਰੀ ਟੀਮ ਦਾ ਵੇਖੋ ਪਾਣੀ ਦੇ ਵਿੱਚ ਜਾ ਕੇ ਜਾਨ ਜੋਖਿਮ ਦੇ ਵਿੱਚ ਆਪਦੀ ਪਾ ਕੇ ਲੋਕਾਂ ਦੀ ਹੈਲਪ ਕਰ ਰਹੇ ਨੇ ਇਹਨਾਂ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਲੋਕਾਂ ਦੀ ਮਦਦ ਕਰ ਰਹੀਆਂ ਮੈਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਪ ਵੀ ਅਸੀਂ ਦੇਖੋ ਅੱਜ 6-7 ਦਿਨ ਦਾ ਸਮਾਂ ਹੋ ਗਿਆ ਅਸੀਂ ਤਾਂ ਚੰਗੀ ਤਰ੍ਹਾਂ ਸੌਂ ਕੇ ਨਹੀਂ ਦੇਖਿਆ ਰਾਤ ਨੂੰ 12 ਵਜੇ 1 ਵਜੇ 2 ਵਜੇ ਕਈ ਵਾਰ ਐਮਰਜੈਂਸੀ ਫੋਨ ਆ ਜਾਂਦੇ ਲੋਕਾਂ ਦੇ ਕੋਈ ਬਿਮਾਰ ਹੋ ਗਿਆ ਜਾਂ ਕਿਸੇ ਉਸ ਉਦੋਂ ਵੀ ਲੋਕਾਂ ਦੀ ਵੇਖੋ ਹੈਲਪ ਕਰਨੀ ਪੈਂਦੀ ਹੈ ਲੋਕਾਂ ਦਾ ਜਾ ਕੇ ਪਤਾ ਲੈਣਾ ਪੈਂਦਾ ਜੀ ਐਮਐਲਏ ਸਾਹਿਬ ਪੂਰੇ ਸਮਾਜਿਕ ਸੰਸਥਾਵਾਂ ਲੱਗੀਆਂ ਹੋਈਆਂ ਸੇਵਾ ਦੇ ਵਿੱਚ ਤੁਸੀਂ ਵੀ ਜੁਟੇ ਹੋਏ ਹੋ ਪ੍ਰਸ਼ਾਸਨ ਵੀ ਜੁਟਿਆ ਹੋਇਆ ਫਿਰ ਵੀ ਕੁਝ ਲੋਕ ਜਿਹੜਾ ਸੇਵਾ ਤੇ ਸਵਾਲ ਚੱਕ ਰਹੇ ਕਿਤੇ ਸਵਾਲ ਹੀ ਨਹੀਂ ਪਹੁੰਚਦਾ ਚਲੋ ਮੈਂ ਤੁਹਾਨੂੰ ਕਿਹਾ ਇਹ ਲੋਕਾਂ ਦਾ ਹੌਸਲਾ ਹੈ ਕਈ ਵਾਰ ਹਾਂ ਸਮਾਨ ਕੋਈ ਰਾਜ ਸਮੱਗਰੀ ਪਹੁੰਚਾਉਣ ਦੇ ਵਿੱਚ ਦੇਰ ਲੱਗ ਜਾਂਦੀ ਤੁਹਾਨੂੰ ਦਿਖਾਉਣਾ ਬੋਟ ਦਾ ਇਹ ਬੋਟ ਹੈ ਇਹ ਬੋਟ ਦੇ ਵਿੱਚ ਹੁਣ ਕਿੰਨਾ ਕੁ ਆਪਾਂ ਰਾਜ ਸਮੱਗਰੀ ਲਿਜਾ ਸਕਦੇ ਇੱਕ ਵਾਰ ਮੈਨੂੰ ਨਹੀਂ ਲੱਗਦਾ ਕੋਈ ਆਪਾਂ 20-25 ਗੱਟੇ ਤੇ ਵੱਧ ਜਾ ਨਹੀਂ ਸਕਦਾ ਜੀ ਸੋ ਟਾਈਮ ਲੱਗ ਜਾਂਦਾ ਰਾਹਤ ਸਮੱਗਰੀ ਪਹੁੰਚਾਉਣ ਲੱਗਿਆ ਪਹੁੰਚ ਸਾਰਿਆਂ ਕੋਲ ਰਹੀ ਆਪ ਥੋੜੀ ਜਿਹੀ ਦੇਰੀ ਜ਼ਰੂਰ ਹੋ ਜਾਂਦੀ ਹੈ ਜ਼ਰੂਰ ਅਸੀਂ ਸਾਡੀ ਡਿਊਟੀ ਜੋ ਹੈ ਅਸੀਂ ਨਿਭਾ ਰਹੇ ਹਾਂ ਸਾਰੇ ਜੀ ਹੁਣ ਅਸੀਂ ਜਾ ਰਹੇ ਹਾਂ ਉੱਧਰ ਤੁਹਾਨੂੰ ਮਿਲਾਉਣੇ ਆ NDRF ਦੀ ਟੀਮ ਸਾਡੇ ਸਾਥੀ ਜੋ ਅੱਜ 6-7 ਦਿਨਾਂ ਤੋਂ NDRF ਦੀ ਟੀਮ ਸਰ ਸਲੋਟ ਆਪਕੋ ਦੇਖੋ ਕੋਈ ਵੀ ਪਰਵਾਹ ਨਹੀਂ ਕਰ ਰਹੇ ਕਿਸੇ ਤਰ੍ਹਾਂ ਦੀ ਵੀ ਲੋਕਾਂ ਦੀ ਮਦਦ ਕਰ ਰਹੇ ਨੇ ਅੱਜ 6-7 ਦਿਨਾਂ ਤੋਂ ਇੱਥੇ ਹੀ ਨੇ ਸਾਰਾ ਆਪਦਾ ਜਿੰਨਾ ਵੀ ਸਿਸਟਮ ਲੈ ਕੇ ਜੀ ਤਾਂ ਇਹ ਸਨ ਵਿਧਾਇਕ ਨਰਿੰਦਰਪਾਲ ਸਿੰਘ ਸੋਨਾ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਸਾਡੇ ਨਾਲ ਜਿਹੜੇ ਦਿੱਲੀ ਤੋਂ ਆਏ ਨੇ ਜੋਤੀ ਫਾਊਂਡੇਸ਼ਨ ਵਾਲੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਸਰ ਕੈਸੇ ਆਪ ਯਹਾਂ ਪਰ ਪਹੁੰਚੇ ਔਰ ਕੈਸੇ ਆਪਕੋ ਪਤਾ ਚਲਾ ਕਿ ਫਾਜ਼ਿਲਕਾ ਕੇ ਇਲਾਕੇ ਮੇਂ ਇਤਨਾ ਜ਼ਿਆਦਾ ਜ਼ਰੂਰਤ ਹੈ ਜਹਾਂ ਪਰ ਸੇਵਾ ਕੀ ਜਾ ਸਕਤੀ ਹੈ ਦੇਖੋ ਜੀ ਮੇਰਾ ਪਿੰਡ ਮੁਕਤਸਰ ਚ ਹੀ ਹੈ ਜੀ ਚੱਕਸ਼ੇਰੇ ਵਾਲਾ ਉੱਥੋਂ ਦੀ ਇਹ ਫਾਊਂਡੇਸ਼ਨ ਹੈ ਜੋਤੀ ਫਾਊਂਡੇਸ਼ਨ ਜੀ ਮੇਰੀ ਆਪਦੀ ਪ੍ਰੈਕਟਿਸ ਦਿੱਲੀ ਹੈ ਬਟ ਜਦੋਂ ਜਦੋਂ ਪੰਜਾਬ 'ਚ ਕੋਈ ਲੋੜ ਪੈਂਦੀ ਹੈ ਜਿੱਥੇ ਸਮਾਜ ਸੇਵਕ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਸਾਡੀ ਸੰਸਥਾ ਉਦੋਂ ਉਦੋਂ ਅੱਗੇ ਆਉਂਦੀ ਹੈ ਜੀ ਕਿਸ ਤਰ੍ਹਾਂ ਦੀ ਮਦਦ ਇੱਥੇ ਤੁਹਾਡੇ ਵੱਲੋਂ ਇੱਥੇ ਅੱਜ ਕੀਤੀ ਜਾ ਰਹੀ ਹੈ ਇੱਥੇ ਅਸੀਂ ਰਾਸ਼ਨ ਕਿੱਟਸ ਪ੍ਰੋਵਾਈਡ ਕਰ ਰਹੇ ਹਾਂ ਜੀ ਜਿਨ੍ਹਾਂ ਵਿੱਚ ਨਾ ਸਿਰਫ ਰਾਸ਼ਨ ਜਿਹੜਾ ਆਟਾ ਦਾਲ ਚੌਲ ਨੂਨ ਮਿਰਚ ਮਸਾਲਾ ਮਤਲਬ ਉਹ ਚੀਜ਼ਾਂ ਹੈਗੀਆਂ ਨਾਲ ਨਾਲ ਅਸੀਂ ਦੇ ਰਹੇ ਹਾਂ ਓਡੋਮੋਸ ਲੇਡੀਜ਼ ਲਈ ਸੈਨੇਟਰੀ ਪੈਡਸ ਆਲ ਆਊਟਸ ਮੱਛਰਦਾਨੀਆਂ ਇੱਕ ਹੋਲਿਸਟਿਕ ਪੂਰੀ ਕਿੱਟ ਬਣਾ ਕੇ ਅਸੀਂ ਜਿਹੜੇ ਇੱਕ ਫੈਮਿਲੀ ਨੂੰ ਇੱਕ ਹਫ਼ਤਾ ਸਸਟੇਨ ਕਰ ਸਕੇ ਦੇ ਰਹੇ ਹਾਂ ਕਿੰਨੇ ਦਿਨਾਂ ਤੋਂ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਇਹ ਅੱਜ ਸਵੇਰ ਸਟਾਰਟ ਹੋਇਆ ਜੀ ਪਰ ਹੁਣ ਨਿਰੰਤਰ ਚੱਲਦਾ ਰਹੂਗਾ ਜਦੋਂ ਤਾਈਂ ਆਪਣੇ ਜਿਹੜੇ ਸਾਰੇ ਪਿੰਡ ਇੱਥੇ ਹੈਗੇ ਨੇ ਜਿਹੜੇ ਪੀੜਤ ਹੈ ਉਹ ਕਵਰ ਨਹੀਂ ਹੁੰਦੇ ਜੀ ਤਾਂ ਇਹ ਜੋਤੀ ਫਾਊਂਡੇਸ਼ਨ ਤੋਂ ਆਏ ਨੇ ਦਿੱਲੀ ਇਹ ਸੰਸਥਾ ਹੈ ਪਰ ਰਹਿਣ ਵਾਲੇ ਸਾਡੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਨੇ ਅਤੇ ਬਹੁਤ ਵਧੀਆ ਇਹਨਾਂ ਦੀ ਸੇਵਾ ਹੈ ਜੀ ਅਤੇ ਅੱਜ ਤੋਂ ਇਹਨਾਂ ਵੱਲੋਂ ਸੇਵਾ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਅਤੇ ਹਰ ਤਰ੍ਹਾਂ ਦੀ ਜਿਹੜੀ ਮਦਦ ਜਿਹੜੀ ਹੈ ਇਹਨਾਂ ਵੱਲੋਂ ਪਹੁੰਚਾਈ ਜਾ ਰਹੀ ਹੈ ਚਾਹੇ ਉਹ ਰਾਸ਼ਨ ਦੀ ਗੱਲ ਹੋਵੇ ਚਾਹੇ ਉਹ ਮੱਛਰਦਾਨੀਆਂ ਹੋਣ ਚਾਹੇ ਉਹ ਓਡੋਮਾਸ ਹੋਵੇ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਜਿਹੜੀ ਹੈ ਪਿੰਡ ਵਾਸੀਆਂ ਤੱਕ ਜੋ ਕਿ ਹੜ੍ਹ ਪ੍ਰਭਾਵਿਤ ਲੋਕ ਹੈ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ ਤਾਂ ਇਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ ਤਾਂ ਹਾਲਾਤ ਜਿਹੜਾ ਪਾਣੀ ਹੈ ਪਹਿਲਾਂ ਨਾਲੋਂ 2 ਫੁੱਟ ਤੋਂ ਥੋੜ੍ਹਾ ਜਿਹਾ ਜ਼ਿਆਦਾ ਜਿਹੜਾ ਘੱਟ ਚੁੱਕਿਆ ਔਰ ਸੜਕਾਂ ਦੀ ਕਨੈਕਟੀਵਿਟੀ ਅਜੇ ਬਹਾਲ ਨਹੀਂ ਹੋਈ ਹੈ ਜਿਹੜਾ ਮੇਨ ਆਪਣਾ ਕਾਵਾਂ ਵਾਲੀ ਪੁਲ ਹੈ ਉਸ ਤੋਂ ਅਗਲੀ ਸਾਈਡ ਜੋ ਸੜਕ ਹੈ ਉਹ ਟੁੱਟੀ ਹੈ ਥੋੜ੍ਹਾ ਥੋੜ੍ਹਾ ਪਾਣੀ ਉਹਦੇ ਉੱਤੋਂ ਵਗ ਰਿਹਾ ਹਜੇ 1-1.5 ਫੁੱਟ ਹੈ ਉਹ ਉਮੀਦ ਹੈ ਕੱਲ੍ਹ ਤੱਕ ਪਾਣੀ ਉਹ ਵੀ ਉਤਰੂਗਾ ਕਿਉਂਕਿ ਪਿੱਛੋਂ ਜਿਹੜਾ ਪਾਣੀ ਜਿਹੜਾ 3.5 ਲੱਖ ਹੁਸੈਨੀ ਵਾਲਾ ਤੋਂ 3.5 ਲੱਖ ਕਿਊਸਿਕ ਚੱਲਿਆ ਸੀ ਅੱਜ ਉਹ ਜਿਹੜਾ ਘੱਟ ਕੇ 1,30,000 ਕਿਊਸਿਕ ਰਹਿ ਚੁੱਕਿਆ ਔਰ ਉਮੀਦ ਹੈ ਕੱਲ੍ਹ ਤੱਕ ਹੋਰ ਜਿਹੜਾ ਪਾਣੀ ਥੱਲੇ ਜਿਹੜਾ ਲੈਵਲ ਹੋਊਗਾ ਔਰ ਉਸ ਤੋਂ ਬਾਅਦ ਸੜਕਾਂ ਦੀ ਅਸੀਂ ਰਿਪੇਅਰ ਕਰਾਂਗੇ ਰਿਪੇਅਰ ਹੋਣ ਤੋਂ ਬਾਅਦ ਜਿਹੜੀ ਵਹੀਕਲਾਂ ਦੀ ਹੈ ਜਿਹੜੇ ਸਾਧਨ ਨੇ ਆਪਣੇ ਟਰੈਕਟਰ ਟਰਾਲੀ ਹੈ ਜਾਂ ਕੋਈ ਹੋਰ ਵਹੀਕਲ ਨੇ ਉਹਨਾਂ ਦਾ ਉੱਥੇ ਜਿਹੜਾ ਆਉਣ ਜਾਣ ਸ਼ੁਰੂ ਹੋਊਗਾ
उस तो बाद जिहड़ा कोई राशन है, कोई एनिमल फीड है या कोई होर पीने वाला पानी है वह व्हीकलों राही उत्थे पहुँचूगा। जिहड़ा हुण है हुण असी किश्तियां राही राशन एनिमल फीड या कुछ भी है रा समगरी पहुँचा रहे हैं। और मैं धन्यवाद करदा साढ़े वीर अजीत जी ज्योति फाउंडेशन तो जो अज सवेर तो ही इन लोगों के पिंडा के लोगों नू आपदे वालों जी ज्योति फाउंडेशन वालों अपनी टीम नाल राहत समगरी पहुँचा रहे हैं, जिदे विच राशन है प्रोपर एक घर का तकरीबन 10 दिन का राशन है। उस तो अलावा महिलावां नू जो सब तो ज़्यादा जरूरत है सैनेटरी पैड, मैं इन्हां दी सारी टीम का धन्यवाद करदा। इन्हां दे नाल नाल जो वेखो इन्हां दे सारे साथी ने अपनी जान जोखिम दे विच पा के पानी दे विच जा के किश्तियां राही लोगों के घर तक जो राहत समगरी पहुँचा रहे हैं बहुत ही शलाघाजोग काम कर रहे हैं। और नाल दी नाल होर मैं उन्हां समाजिक संस्थावां सारिया का धन्यवाद करदा, सारे आस पास के पिंडां दे लोगों का धन्यवाद करदा जो इन्हां लोगों की मदद लई जिहड़ा काम कर रहे हैं। और सरकार वल्लों भी जो एडवांस इन्हां पिंडां दे लोगों नूं फीड मुहैया करवाई गई सी एनिमल फीड और राशन मुहैया करवाया गया सी, हुण लोड़ है दोबारा उहदे विच सरकार वल्लों भी जिहड़ा इन्हां लोगों नूं राशन जिहड़ा मुहैया हुण करवाया जा रहा है। उस तो अलावा एनिमल फीड की डिमांड आई है फिर तो वो एनिमल फीड भी दोबारा इन्हां पिंडां दे विच हुण पहुँचावांगे। सानू जे कनैक्टिविटी रोड की बहाल हुंदी है तां होर सौखा हो जूगा इन्हां लोगों नाल जिहड़ा संपर्क और जो भी राहत समगरी है इन्हां लोगों के पिंडां तक पहुँचाउण लई होर सानू एक दो दिन दे विच जिहड़ा कनैक्ट जदों हो गया तां होर असीं तेजी नाल इन्हां लोगों की मदद कर सकांगे। विधायक नरेंद्र पाल सिंह सवना जी नाल असीं गलबात कीती, इस तरह ही असीं तुहानू होर भी नवीं जानकारियां लै के तुहाडे विचकार हाजिर हुंदे रहांगे। आरबी लाइव मीडिया तुहाडा अपना चैनल। We'll be right back.